बिस्मिल्लाहिर्रहमानिर्रहीम अस्सलाम वालेकुम तमाम बहन भाइयों के की हाल चाल। उम्मीद करना तुम भी ठीक हो, सोसी भी ठीक है, कितने रहो, खुश रहो, हंसते रहो तो मुस्कुराते रहो। तो असी नवा ब्लॉग स्टार्ट किया है, इतनी बारिश आई है कि जड़ी है ना खालियाँ उन्हें काफ़ी ज़्यादा आ गया पानी, खालियाँ पानी ना ब्रिजिया इन्ना पानी आ गया, इन्नी बारिश आई है। मौसम बहुत ही खराब, मौसम बहुत खराब है, देखो कितना खराब है, बदल जी आए हैं, हवा काफी ज्यादा चली हुई है, बहुत ज्यादा। आशाई है कि एरियां नूं पानी पाए गया, इतने एरे पानी पाए गया तो उस तो बाद जड़ा ना इत टोवा मारिया, टोवा मार के ते फिर मिट्टी पाई है। इधर बारिश ने फाद के की हाल कर दिता, अजी रुकन का ना नहीं लेंदी पी। सारा समान बाहर पिया, बेड के थले सानू पता ही नहीं लगा इत्थे पानी पाए गया, उन उत्ते मिट्टी सट्टी इत्थे पानी पाए गया, इधर पानी निकलता रहा ते असां आखिया चलो मिट्टी पा दई है, अरे बरे हैं तो इत्थे मिट्टी नाल ला दिती। मैं क्या बारिश का कोई पता नहीं। हाँ जी जी तुसी आ गए ने, आ चंगा किता ने जेड़ी नाल मिट्टी ला दित्ती ने, क्योंकि मिट्टी ला गया बारा चंदी राती बारा च भाई सारा पानी पाए के पैर हाथ विच बाहर निकल गया। हां जी आ याद नहीं जा, जैसे बा काम बात किता उस मिट्टी लानी आई। हां जी मिट्टी लाई कोई नहीं, बारा शुरू आई। हां जी शेर जान की कर रहा है, शेर जान की तबीयत सही हो गई है? हां कोई फर्क है, अल्लाह कर से ठीक हो जाए। हां शेर जान ठीक है, वो बेड सारा खराब हुआ, अपन चाबी उठो ਮਿੱਟੀ ਆ ਪਿਆ ਹੋਇਆ ਪਾਣੀ ਆ ਰਿਹਾ ਨਾ ਸਾਰਾ ਮਿੱਟੀ ਨੂੰ ਬਾਹਰ ਸੁੱਟੀ ਉਹਨੂੰ ਇੱਕੋ ਜਿਹਾ ਕਰਨਾ ਕੁਛ ਨਹੀਂ ਹੋਣਾ। ਹਾਂਜੀ ਆ ਅਗਲੇ ਆ ਰਿਹਾ ਫੁੱਲ ਪਾ ਕੇ ਪਾਣੀ। ਹਾਂਜੀ ਉੱਤੇ ਪਾਣੀ ਆ ਮਿੱਟੀ ਸੁੱਟਣੀ ਆ। ਹਾਂਜੀ ਸਾਰਾ ਸੋਟ ਕੇ ਮਿਸਤਰੀ ਆਣਾ ਉਹ ਤਾਇਆ ਕੋ ਨਹੀਂ। ਹਾਂਜੀ ਚਲੋ ਪਾ ਦਨੇ ਬੇੜ ਲਈ ਆ ਰਾਹ ਗਿਆ ਥੋੜਾ ਜਿਹਾ ਰਾਹ ਹੈ ਤੇ ਆ ਮੈਂ ਆਖਿਆ ਅੱਜ ਮਿਸਤਰੀ ਆ ਜਾਸੀ ਤੇ ਆ ਥੋੜਾ ਜਿਹਾ ਰਾਹ ਪਾ ਲੈਣਾ, ਮੌਸਮ ਬੜਾ ਹੀ ਖਰਾਬ ਹੈ ਤੇ ਇਸ ਵਜ੍ਹਾ ਤੋਂ ਯਾਰ ਨਹੀਂ ਆਣਾ। ਨਹੀਂ ਕਿਰਾ ਕਿ ਨਹੀਂ ਤੇ ਬਾਲੂ ਨੂੰ ਹੋ ਗਰਾਸ ਦਾ ਬਹੁਤ ਜ਼ਿਆਦਾ ਮੌਸਮ ਖਰਾਬ ਹੈ, ਕਿਉਂ ਜੀ ਬਹੁਤ ਮੌਸਮ ਖਰਾਬ, ਬੜੀ ਬਾਰਿਸ਼ ਹੋ ਗਈ ਹੈ। ਮੇਰਾ ਖਿਆਲ ਹੈ ਕਮਰੇ ਦੇ ਵਿੱਚ ਨਾ ਮਿੱਟੀ ਹੋਰ ਪਾ ਦਈਏ ਤਾਂ ਕਿ ਇਹ ਠੱਬ ਹੋਵੇ ਨਾ। हां जी हां जी मैं अगे विखाया है गया बहन भाइयों नू के इधर वेखो एरे नू पानी पाए गया, सारे टबाए गए मिट्टी। हां जी ते मिट्टी और पेने आ। हां जी हां जी पा के ते मोड़े नू टुकटना आ। हां जी अगले साल तो बाकी पानी थले बहुत चला गया है रे। हां जी तू चला गया रा और भी चला गया। हां जी मतलब
ਕਿਉਂ ਸ਼ੇਰ ਜਾ ਕੀ ਖਿਆਲ ਹੈ ਤੇਰਾ ਬਾਰਾ ਸ਼ੰਦੀ ਪੇ ਬੰਦਾ ਚਲਾ ਜਾ ਬਾਰਾ ਸ਼ੰਦੀ ਪੇ ਆ ਵੇਖੋ ਨਾ ਸਾਰਾ ਹਨੇਰੀ ਨੇ ਸਮਾਨ ਦੇਗ ਦਿੱਤਾ ਨਾ ਮੇਰੇ ਖਿਆਲ ਚ ਨਾ ਐਂ ਕਰ ਲਵੀ ਹੈ ਕਿ ਕਮਰੇ ਚ ਇੱਥੇ ਮਿੱਟੀ ਸੱਟ ਕੇ ਤੇ ਆ ਇੱਥੇ ਰੱਖ ਦੇਵੀ ਫਿਰ ਅੱਲਾ ਚੰਗੀ ਕਰਸੀ ਹੈ ਹਾਂਜੀ ਆ ਵੇਖੋ ਅਸੀਂ ਇਹ ਸਾਡਾ ਕਿਚਨ ਸੀ ਤੇ ਬਾਰਾ ਸ਼ਾਨ ਨਾਲ ਸਾਰੇ ਛੱਤ ਵਿੱਚ ਡਿੱਗ ਪਏ ਆ ਵੇਖੋ ਪੂਰੀ ਦੀਵਾਰ ਹੀ ਦੀਵਾਰ ਹੀ ਡਿੱਗ ਪਈ ਆ ਪਾਟ ਕੀ ਦੀਵਾਰ ਵੀ ਦੀਵਾਰ ਲੁੜੀ ਹੋਈ ਸਮਾਨ ਸਮੂਨ ਸਾਰਾ ਵਿੱਚੋਂ ਬਾਹਰ ਕੱਢ ਲਿਆ ਇੱਧਰ ਵੇਖੋ ਸਾਰੀ ਛੱਤ ਵਿੱਚ ਆ ਗਈ ਭਾਵੇਂ ਕਿਚਨ ਬਣਿਆ ਹੋਇਆ ਸਮਾਨ ਅਸਾਂ ਰਾਤ ਨੂੰ ਕੱਢ ਲਿਆ ਵਿੱਚ ਬੱਗੀ ਛੱਗੀ ਦਾ ਪਾਪਾ ਲੱਗਾ ਹੋਇਆ ਹੈ ਬਣਾਵੇਂ ਫੱਟੀ ਲਾ ਕੇ ਤੇ ਉੱਤੇ ਬਿਨਾਂ ਕੋਈ ਮਸਾਲੇ ਮਸੂਲੇ ਜਾਂ ਘਿਓ ਰੱਖ ਦਿੱਸਾਂ ਆਹ ਲੱਕੜਾਂ ਦਾ ਪਹਿਲਾਂ ਲੱਕੜਾਂ ਦਾ ਬਣਾਇਆ ਹੈ ਲੱਕੜਾਂ ਦਾ ਬਣਾਇਆ ਇਹਦਾ ਛਾਪਰਾ ਛੁਪਰਾ ਕਰਨਾ ਹੈ ਸਭ ਸਭ ਦੇ ਟੰਗਣ ਕਰਨ ਫੇਸ ਕਾਸਟ ਹੋ ਗਿਆ ਅੱਛਾ ਆਹ ਕਿਲੀਆਂ ਲਾਈਆਂ ਇਸ ਉੱਤੇ ਫੱਟੀ ਲੈਂਦਾ ਪਿਆ ਬੱਗੀ ਆਂਦੀ ਹੈ ਉੱਤੇ ਘਿਓ ਰੱਖ ਹਾਂ ਬੱਗੀ ਵੇਖੋ ਕੈਸਾ ਬਣਿਆ ਜੋ ਆਵੇ ਹਨੇਰੀ ਤੇ ਠਾਰਸ਼ਾ ਪਈ ਹੋਵੇ ਉਹ ਮੋਰ ਕੁੰਜ ਲਿਸਾ ਆਇਆ ਤਾਂ ਹੁਣ ਕੁੰਜ ਨਹੀਂ ਤਾਂ ਯਾਰ ਸ਼ਾ ਹਾਂਜੀ ਉਹ ਕੁੰਜ ਨਹੀਂ ਤਾਂ ਯਾਰ ਸ਼ਾ ਠੀਕ ਹੈ ਜੀ ਹਨੇਰੀ ਆਈ ਤਾਂ ਮੁੜ ਕੀ ਕਰੀਏ ਤੇ ਐਰਿਆਂ ਦੀ ਸਾਰਿਆਂ ਦੀ ਕਟਾਈ ਕਰਦੇ ਆ ਤੇ ਹਾਂ ਆ ਫਰਨੀਚਰ ਹੀ ਇੱਥੇ ਅੰਦਰ ਰੱਖ ਦੇਵੀ ਹੈ ਸ਼ੋਧਾ ਹੀ ਰੱਖ ਲੈਂਦੇ ਹਾਂ ਬੱਗਿਆਂ ਦੇ ਮਿੱਟੀ ਚਾਹ ਕੇ ਤੇ ਉਹਦੇ 'ਚ ਪਾਵਾਂ ਐਰਿਆਂ ਦੇ ਮੋਢੇ ਤੇ ਉੱਤੋਂ ਕਟਾਈ ਕਰਸਾਂ ਤਾਂ ਕਿ ਅਗਾਂ ਨਾ ਮਜ਼ੀਦ ਪਾਣੀ ਨਾ ਪਵੇ ਅਗਲੀ ਸਾਰੀ ਬਾਹ ਗਈ ਰੇੜੀ ਲੈ ਕੇ ਆ ਗਿਆ ਤੇ ਇੱਥੇ ਸੱਟਣੀ ਹੈ ਕਾਫੀ ਜ਼ਿਆਦਾ ਇੰਪੋਸਨ ਰੇੜੀਆਂ ਨਾ ਹਾਂਜੀ ਕਿਉਂਕਿ ਆ ਜਿੱਥੇ ਤੁਸੀਂ ਮਿੱਟੀ ਸੱਟੀ ਨਾ ਆਹ ਚੌਂਡੀ ਅਜੇ ਨੀਵੀਂ ਲੱਗਦੀ ਪਈ ਹੈ ਨਾ ਹਾਂਜੀ ਤੇ ਇਹ ਸਟੋਵ ਵਿੱਚ ਸੱਟਣੀ ਪਾਉਣੀ ਸੱਟ ਕੇ ਫਿਰ ਕੁੱਟਣੀ ਪਾਉਣੀ ਫਿਰ ਆ ਸਮਾਨ ਜਿਹੜਾ ਇਹ ਚਾਹ ਕੇ ਅਤੇ ਇੱਥੇ ਰੱਖਾਂ ਠੀਕ ਹੈ ਮਿੱਟੀ ਕੁਝ ਕਰਕੇ ਸਮਾਨ ਇੱਥੇ ਰੱਖ ਸਕਦੀ ਹੈ ਨੇਰੀ ਸ਼ਨੇਰੀ ਤੋਂ ਬਚੇ ਹਾਂਜੀ ਨੇਰੀ ਆਈਂਦੀ ਆਵੇ ਆਈਂਦੀ ਆਵੇ ਜਾਵੇ ਤਾਂ ਕਿਤੇ ਨਾ ਸਮਾਨ ਹਾਂਜੀ ਇਹਨੂੰ ਚਾਹ ਤੋਂ ਚੋਲੇ 'ਚ ਰੱਖ ਦਿੱਸਾਂ ਆ ਬੈੱਡ ਬੁੱਡ ਜਿਹੜਾ ਉਹ ਇੱਥੇ ਰੱਖ ਦਿੱਸਾਂ ਹਾਂਜੀ ਕੁਝ ਕਰਕੇ ਬਈ ਇੱਧੂ ਦੇ ਨੇਰੀ ਆਵੇ ਜਾਂ ਇੱਧੂ ਜਿੱਧੂ ਦੀ ਵੀ ਆਵੇ ਵਿੱਚੋਂ ਜਾਵੇ ਤਾਂ ਕਿਤੇ ਹਾਂਜੀ ਉੱਥੇ ਤੋਂ ਯਾਰ ਡੇਰੀ ਆਉਂਦੀ ਤਾਂ ਕਈ ਬਲਾਂ ਪਈ ਹੁੰਦੀ ਕਈ ਐਂ ਪਈ ਆ ਵੇਖ ਸਾਰੀ ਅਰਸ਼ ਇੱਧਰ ਅੰਬਰ ਅੰਮ ਹੋਈ ਸੀ ਸਾਰੀ ਅਰਸ਼ ਤ੍ਰਿਪਤੀ ਪਈ ਉੱਥੇ ਉਹ ਸਾਰੇ ਨਾਲੇ ਮਿੱਟੀ ਸੱਟਣੀ ਹਾਂਜੀ ਚਲੋ ਉੱਥੇ ਸੱਟ ਲਈ ਸਾਂ ਮਿਸਤਰੀ ਆ ਜਾਂਦਾ ਨਾ ਤੇ ਆਹ ਜਿਹੜੇ ਰੋੜੇ ਹਨ ਨਾ ਹੈ ਤੇ ਇਹ ਉਸ ਨਹੀਂ ਹੈ ਚਲਾ ਦੇਵੀ ਆਇਆ ਕਿ ਨਹੀਂ ਬੱਗੀ ਦਾ ਪਾਪਾ ਜਿਹੜਾ ਨਾ ਦੀਵਾਰ ਦੇ ਮਗਰ ਮਿੱਟੀ ਲਾਉਂਦਾ ਪਿਆ ਨੀਹਾਂ ਜਿਹੜੀਆਂ ਭਰੀਆਂ ਹਾਂਜੀ ਨੀਹਾਂ ਭਰ ਰਹੇ ਨੇ ਨਾਲ ਮਿੱਟੀ ਲਾ ਰਹੇ ਦੀਵਾਰ ਦੇ ਅੱਛਾ ਵਾਹ ਵਾਹ ਸਾਰੀ ਲਾ ਲਈ ਨਾ ਪਾ ਜਾਵੇ ਵਾਹ ਵਾਹ ਸਾਰੀ ਲਾ ਲਈ ਇਹਨੇ ਵੇਖੋ ਕਿਉਂਕਿ ਪਿੱਛੇ ਵਾਹੀ ਹੈ ਵਾਹੀ ਦੇ ਮਗਰ ਮੁੜ ਪਾਣੀ ਲਾਵਣ ਤੋਂ ਮੁੜ ਦੀਵਾਰਾਂ ਡਿੱਗਦੀਆਂ ਇਸ ਲਈ ਮਜ਼ਬੂਤੀ ਕਰ ਰਹੇ ਹਾਂ ਉਹ
ਥੋੜਾ ਮਿੱਟੀ ਪਈ ਹੈ ਲਾ ਲੈਨੇ ਆ ਹਾਂਜੀ ਜਿਸ ਰੋਨਾ ਜਵਾਰ ਸਵਾਰ ਚਾਲ ਵਾਹ ਜਿੰਨੀ ਮੈਂ ਵਲ ਕਰਾਣਾ ਉਸ ਤੱਕ ਆਪਾਂ ਕਿਸੇ ਮਿੱਟੀ ਨਹੀਂ ਚਾਉਣੇ ਹਾਂਜੀ ਹੁਣ ਚਲੋ ਆਪਣੀ ਆਈਡੀ ਤੇ ਡਿੱਗੀ ਹੋਈ ਆਪਾਂ ਚਾਹ ਕੇ ਨਾਲ ਲਾ ਲੈਨੇ ਆ ਹਾਂਜੀ ਆਪ ਤੋੜੀ ਲੈਨੇ ਆ ਹਾਂਜੀ ਲਾ ਕੇ ਅਗਲੀ ਦੀਵਾਰ ਕੀਤੀ ਤੇ ਮੋੜ ਚਾਹ ਕੇ ਨਾਲ ਲਾ ਲਿਸ ਠੀਕ ਹੈ ਜੀ ਹਾਂ ਰੋਟੀ ਸਾਲਾਂ ਨੂੰ ਪਕਾਉਂ ਮੈਂ ਹਾਂਜੀ ਪੱਕਾ ਚਲੋ ਜਾ ਰੋਟੀ ਸਾਲਾਂ ਦੀ ਦੇਸੀ ਤੋਰੀ ਗਵਾੜੀਆਂ ਰੋਟੀ ਲਾਵਣ ਆਈ ਆ ਤੇ ਉੱਥੇ ਤੰਦੂਰੀ ਦੇ ਉੱਤੇ ਹੀ ਮੈਂ ਖਾ ਬਣਾ ਲਈ ਕਿਉਂਕਿ ਆਪਣੀ ਅਜੀ ਜਗ੍ਹਾ ਬਣੀ ਨਹੀਂ ਆ ਤੇ ਮੋਦੇ ਕਿਵੇਂ ਉੱਥੇ ਤੰਦੂਰੀ ਲੱਗ ਸਕਦੀ ਤਾਂ ਵਾਸਤੇ ਜਗ੍ਹਾ ਬਣ ਗਈ ਉਸ ਤੋਂ ਬਾਅਦ ਫਿਰ ਤੰਦੂਰੀ ਲਾਵਾਂਗੇ ਤੰਦੂਰੀ ਦੇ ਉੱਤੇ ਇੱਟਾਂ ਰੱਖੀਆਂ ਇੱਟਾਂ ਦੇ ਉੱਤੇ ਸਾਲਾਂ ਰੱਖਿਆ ਸਾਲਾਂ ਨਹੀਂ ਪੱਕ ਜਾ ਸੀ ਰੋਟੀਆਂ ਹੀ ਲੱਗ ਜਾ ਸੀ ਦੋ ਕੰਮ ਹੋ ਜਾ ਸੀ